देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। देखो अब जिहड़ा नतीजा पश्चिम बंगाल दे विच आ रहा है यह सानू लगता है भी जिहड़ी उत्थे मेहनत की असीं भी जाके आए हाँ उहदा फर्क पिया है ते लोकां नाल जिहड़ा वर्तावा बीजेपी कर रही है उहदा नतीजा है। देखो ये जिहड़ा है पंथक परिवार है धार्मिक परिवार है ते इन्हां नाल साडा मिल बरतन दे पता लैण आए हाँ उधर माता जी नाल ने माता जी का पता लैण आए हाँ ते सत श्री अकाल इन्हां नाल हो जाएगी देखो किसानी धरना जिहड़ा है वह लगातार चलता रहेगा करोना दे विच भी चलता रहेगा क्योंकि सानू साडा जिहड़ा रोजगार है वह साडा रोजगार खोया जा रहा है तो जे साडा रोजगार खोया जाता है साडी खेती जाती है तो फिर साडा तो भुख नाल मरना तय है तो असी भुख नाल मरन की बजाय असी अपने मोर्चे पर मरना ज़्यादा पसंद करांगे भावें बीमारी नाल मरीए भावें सरकार की गोली नाल मरीए तो यह अंदोलन साडा जिहड़ा है वह जारी रहेगा उदों तक जारी रहेगा जब तक असी जित नहीं जाते। तो दूजी गल मैं ये कहना चाहगा करोना की भी जी बीजेपी सरकार है बीजेपी सरकार ने आपदा नूं अवसर दे विच बदलिया है हालांकि बड़ा पाप हुंदा है आपदा दे विच अवसर लभना यह बड़ा पाप हुंदा है कि इन्होंने करोना दे विच 5 जून नूं एक कानून लागू किए अध्यादेश लियाए उस टाइम करोना की बड़ी महामारी सी बड़ा रौला उस टाइम पिया होया सी तो ये जरा ने इस करके कि भी करोना के नाते लोग बाहर निकलने नहीं डरे हुए लोग अंदोलन होएगा नहीं तुम लागू चुपके जे कर तो ये खेती कानून नहीं है ये खेती व्यापार कानून तो खेती जी है या तो भोजन होंगी है या फिर वह जीविका होंगी है खेती व्यापार नहीं होंगी तो इस करके अंदोलन लड़ना साड़ी मजबूरी है क्योंकि साडा रोजगार जाएगा होर साडे कोल करन वास्ते कुछ है नहीं तो वो साडी जिंदगी नाल जुड़िया होया सवाल है। काफ़ी लंबा अंदोलन हो चुका है जी काफ़ी ज़्यादा समा हो गया बैठे हुए उत्थे तो लगातार तुम जो विरोध किया केंद्र सरकार का तो पश्चिमी बंगाल के भी जो इलेक्शन के जाके बैठे तो जी ड्यूटियां निभाई थे उसे भी जाके विरोध किया किस तरह देखते जो नतीजे आ रहे हैं रुझान जोड़े अज लगभग बीजेपी के देखो अब जो नतीजा पश्चिमी बंगाल के आ रहा है यह सानू लगता है भी जी उ मेहनत की असी भी जाके आए हाँ उहदा फर्क पिया है तो लोगों नाल जिहड़ा वर्तावा बीजेपी कर रही है उहदा नतीजा है कि अज पंज साढ़े पंज महीने अंदोलन उत्थे बैठे सानू हो गए सवा पंज महीने इन्हां दिनों दे विच बीजेपी का जिहड़ा ग्राफ है पूरे देश दे विच वह बहुत ज़्यादा डाउन होया है। तुसीं देखो पंजाब च इन्हां नूं कितें कोई बढ़न नहीं दिंदा हरियाणे च कितें कोई बढ़न दिंदा तो 100 जगह तो असीं भजा लिया इन्हां नूं प्रोग्राम नहीं करन दित्ते तो बीजेपी का जिहड़ा ग्राफ है वह लगातार डाउन जा रहा है पर बीजेपी मतलब हठ धर्मी जिहनूं कहिंदे ने जिहनूं राज हठ आपां कह दिंदे आ वो राज हठ अपनाए हुए ने तो यह राज हठ ना तो देश वास्ते ठीक हुंदा है ना राजा वास्ते ठीक हुंदा है। मतलब आपां देख लईए रावण का उदाहरण देखिए आपां दुर्योधन का उदाहरण देखिए राज हठ दे विच परिवार भी तबाह होया है तो राज भी तबाह होया तो यो ही हाल मोदी ने करके जाना कितना ना कि लगता कि जिस तरह बड़े सवाल जो चुके जा रहे थे कि किसान नेता जिहड़े ने मतलब इन दोनों तो हट के हुण इलेक्शन लड़नगे या जिस तरह जिहड़ी हुण 2022 दी चोणां आ रहीयां ने उस दे विच किस तरह का जिहड़ा तुहाडा रोल रहेगा कि इलेक्शन जिहड़ी लड़नी देखो अजे तक तो कोई इस तरह की गल सामने नहीं आई कि भी अंदोलन तो हट के कोई इलेक्शन लड़ रहे हैं कोई गल सामने नहीं आई पर जे लड़ लैण ते पाप कोई नहीं क्यों क्योंकि 65% वोट के मालक भिखारी बने हुए ने तो 35% वोट जिन्हों पैंदी है उहदा राज आंदा उहदी सत्ता आउंदी है असी इन्हां नूं राज सौंप के तो 5 महीने तो पए हुए सड़कां ते 400 तो वध साडियां लाशां उत्थों आ चुकियां ने तो जे कोई इलैक्शन लड़दा तो मैं तो कहिंदा चंगा लड़दा है लड़ना चाहिए है साडी गल जा होर मैं तुहानूं दस्सां सर छोटू राम ने जे कोई असी उन्होंने पूछते हैं भी उन्होंने बड़ा किसानों वास्ते किया क्योंकि राजनीति विच सी तां कीता अज बाबा अंबेडकर साहब नूं आपां कहिंदे उन्होंने मजदूरों वास्ते बहुत किया राजनीति दे विच सी तां कीता ते जे आपां सब तो वड्डी गल देखिए गुरु गोबिंद सिंह जी ने
ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ। ਇਹ ਤੋਂ ਵੱਡਾ ਉਦਾਹਰਣ ਕੀ ਹੋ ਸਕਦਾ ਹੈ? ਹਰਿਮੰਦਰ ਸਾਹਿਬ ਦੇ ਉਦਾਹਰਣ ਤੁਸੀਂ ਦੇਖੋ, ਦੋਨਸਾਨ ਸਾਹਿਬ ਲੱਗੇ ਹੋਏ ਨੇ ਮੀਰੀ ਅਤੇ ਪੀਰੀ ਦਾ। ਇਹ ਤੋਂ ਵੱਡਾ ਉਦਾਹਰਣ ਸਾਡੇ ਸਾਹਮਣੇ ਕੀ ਹੋ ਸਕਦਾ ਹੈ? ਰਾਜ ਜਿਹੜਾ ਹੈ, ਸਰਕਾਰ ਜਿਹੜੀ ਹੈ, ਉਹ ਧਰਤੀ ਦੀ ਦੂਜੀ ਖੁਦਾਈ ਹੁੰਦੀ ਹੈ। ਸਭ ਤੋਂ ਵੱਡਾ ਸਵਾਲ ਹੈ ਜੀ, ਜਿਸ ਤਰ੍ਹਾਂ ਹੁਣ ਕਣਕ ਦੀ ਜਿਹੜੀ ਹੈ ਪ੍ਰੋਕਿਓਰਮੈਂਟ ਹੋਈ ਹੈ, ਕਣਕ ਦੀ ਜਿਹੜੀ ਮੰਡੀਆਂ ਦੇ ਵਿੱਚ ਆਈ ਸੀ, ਕਾਫੀ ਜ਼ਿਆਦਾ ਦਿੱਕਤ ਆਈ, ਸਾਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਸੈਟਿਸਫਾਈ ਹੋ ਕਿ ਕਿਸਾਨਾਂ ਦੀ ਜਿਹੜੀ ਆਪਣੀ ਕਣਕ ਦੀ ਖਰੀਦ ਸਹੀ ਹੋਈ ਹੈ ਜਾਂ ਨਹੀਂ? ਇਹ ਤਾਂ ਦਿੱਕਤਾਂ ਅੱਗੇ ਹੋਰ ਆਉਣੀਆਂ ਨੇ, ਇਹ ਹੋਰ ਆਉਣੀਆਂ ਨੇ ਦਿੱਕਤਾਂ ਅੱਗੇ। ਜਿਵੇਂ ਹਰਿਆਣਾ ਦੇ ਵਿੱਚ, ਚਾਰ ਮੰਡੀਆਂ ਤਾਲੇ ਲਾ ਦਿੱਤੇ, ਉਹਨਾਂ ਮੰਡੀਆਂ ਤਾਲੇ ਲਾ ਕੇ ਕਹਿੰਦਾ ਸਿੱਧਾ ਸੈਲੋ ਗਰਾਮ ਲੈ ਜਾਓ, ਅਤੇ ਅੱਗੇ ਵਾਸਤੇ ਹੋਰ ਇਹ ਪੰਜਾਬ 'ਚ ਵੀ ਹੋਈ ਹੋਏਗਾ। ਇਸ ਵਾਰੀ ਤਾਂ ਪੰਜਾਬ ਤੋਂ ਪਹਿਲਾਂ ਦਿੱਤਾ ਸੀ, ਇਸ ਵਾਰੀ ਤਾਂ ਦੋਨੋਂ ਚੱਲ ਰਿਹਾ ਸੀ, ਅਗਲੇ ਸਾਲ ਹੋਏਗਾ ਮੰਡੀਆਂ ਖਤਮ। ਅਤੇ ਜਿਹੜੀਆਂ ਚੀਜ਼ਾਂ ਦੇ ਫਿਰ ਐੱਮ ਐੱਸ ਪੀ ਨਹੀਂ ਹੁੰਦਾ, ਉਹਨਾਂ 'ਤੇ ਅਸੀਂ ਕੰਪੀਟੀਸ਼ਨ ਨਹੀਂ ਕਰਾ ਸਕਦੇ ਬਿਨਾਂ ਮੰਡੀ ਤੋਂ। ਅਤੇ ਮਤਲਬ ਜਿਹੜਾ ਹੈ ਇਹ ਬਿਲਕੁਲ ਸਰਕਾਰ ਉਸ ਰਸਤੇ 'ਤੇ ਚੱਲ ਰਹੀ ਹੈ ਵੀ ਜਿਹੜਾ ਇਹਨਾਂ ਨੇ ਕਾਨੂੰਨ ਲਾਗੂ ਕੀਤੇ ਨੇ ਉਹਨਾਂ ਨੂੰ ਅੜੇ ਹੋਏ ਨੇ ਵੀ ਅਸੀਂ ਕਾਰਪੋਰੇਟ ਦਾ ਫਾਇਦਾ ਕਰਨ ਨਹੀਂ ਕਰਨਾ। ਮੈਨੂੰ ਲੱਗਦਾ ਕਮੀ ਹੈ ਨਹੀਂ, ਕਮੀ ਕੀਤੀ ਗਈ ਹੈ। ਦੋ ਸਵਾਲ ਨੇ ਮੇਰੇ ਸਰਕਾਰ ਦੇ। ਨੰਬਰ ਇੱਕ ਚੀਜ਼ ਬਈ, ਸਰਕਾਰ ਸਾਲ ਤੋਂ ਵੱਧ ਕਰੋਨਾ ਨੂੰ ਹੋ ਗਿਆ, ਸਰਕਾਰ ਸੋ ਰਹੀ ਹੈ, ਉਹਨਾਂ ਨੂੰ ਪਤਾ ਨਹੀਂ ਆਕਸੀਜਨ ਦੀ ਲੋੜ ਪੈਂਦੀ ਹੈ ਇਹਦੇ 'ਚ, ਉਹਨਾਂ ਨੂੰ ਪਤਾ ਨਹੀਂ ਦਵਾਈ ਦੀ ਲੋੜ ਪੈਂਦੀ ਹੈ ਇਹਦੇ 'ਚ, ਉਹਨਾਂ ਨੂੰ ਪਤਾ ਨਹੀਂ ਐਂਬੂਲੈਂਸਾਂ ਦੀ ਲੋੜ ਪੈਂਦੀ ਹੈ। ਅੱਜ ਗੈਸ ਬਲੈਕ ਸ਼ਰਮ ਦੀ ਗੱਲ, ਇਹ ਤੋਂ ਵੱਡੇ ਸ਼ਰਮ ਦੀ ਗੱਲ ਸਮਾਜ ਵਾਸਤੇ ਹੋ ਹੀ ਨਹੀਂ ਸਕਦੀ। ਮਰੀਜ਼ ਆਕਸੀਜਨ ਤੋਂ ਬਿਨਾਂ ਮਰ ਰਿਹਾ, ਸਿਲੰਡਰ ਉਹਦੇ ਕੋਲ ਹੈ, ਉਹ ਕਹਿੰਦਾ ਕਿ ਮੈਂ ਤਾਂ ਵੱਧ ਪੈਸੇ ਲੈ ਕੇ 25,000 ਲੈ ਕੇ ਦਿਆਂ। ਐਂਬੂਲੈਂਸ ਖੜ੍ਹੀ ਹੈ, ਮਰੀਜ਼ ਮਰ ਰਿਹਾ, ਐਂਬੂਲੈਂਸ ਕਹਿੰਦਾ ਜੀ ਮੈਂ ਦੇਖੋ ਜੀ ਉੱਥੇ 20 ਕਿਲੋਮੀਟਰ ਜਾਣਾ, 20,000 ਦਿਓ, 25,000 ਦਿਓ, ਫਿਰ ਦਿਆਂਗਾ, ਫਿਰ ਜਾਵਾਂਗਾ। ਮਤਲਬ ਮੌਤ ਦਾ ਸੌਦਾ ਕਰਨ ਉਹਦੀ, ਇਹ ਤੋਂ ਵੱਡੀ ਕੀ ਹੋ ਸਕਦੀ ਹੈ? ਜਦੋਂ ਇਹ ਸੜਕ 'ਤੇ ਜਾਂਦੇ ਮੁੰਡਿਆਂ ਨੂੰ ਕੁੱਟ ਸਕਦੇ ਨੇ ਡੰਡਿਆਂ ਨਾਲ, ਇਹੋ ਜਿਹੇ ਬਲੈਕੀਆਂ ਨੂੰ ਫੜ ਫੜ ਕੇ ਚੌਂਕਾਂ 'ਤੇ ਕਿਉਂ ਨਹੀਂ ਕੁੱਟਦੇ? ਕਿਉਂ ਉਹਨਾਂ 'ਤੇ ਉਹ ਕਦਮ ਦਰਜ ਕਰਕੇ ਜੇਲ੍ਹ 'ਚ ਨਹੀਂ ਭੇਜਦੇ ਉਹਨਾਂ ਨੂੰ? ਉਹ ਮਾਰ ਰਹੇ ਨੇ ਲੋਕਾਂ ਨੂੰ ਉਹਦੇ। ਅਤੇ ਦੂਜੀ ਗੱਲ ਮੈਂ ਸਰਕਾਰ ਨੂੰ ਇਹ ਕਹਾਂਗਾ ਵੀ ਇੰਨੇ ਦਿਨਾਂ 'ਚੋਂ ਬੈੱਡ ਨਹੀਂ ਪੂਰੇ ਕਰ ਸਕੇ, ਇੰਨੇ ਦਿਨਾਂ 'ਚੋਂ ਇਹ ਇੰਤਜ਼ਾਮ ਨਹੀਂ ਕਰ ਸਕਦੇ, ਕਾਲਜਾਂ ਦੇ ਹਸਪਤਾਲ ਬਣਾ ਦਿਓ, ਸਕੂਲਾਂ ਦੇ ਹਸਪਤਾਲ ਬਣਾ ਦਿਓ, ਬੰਦ ਪਏ ਨੇ। ਬਸ ਕੰਮ ਕੀ ਹੁੰਦਾ ਸਰਕਾਰ ਦਾ? ਇਹ ਤਾਂ ਹਰਿਆਣਾ ਸਰਕਾਰ ਨੇ ਦਿੱਲੀ ਸਰਕਾਰ ਨੂੰ ਗੈਸ ਨਹੀਂ ਦਿੱਤੀ, 28 ਮਰੀਜ਼ ਮਰ ਗਏ, ਨਾ ਲਿਆ ਸਾਡਾ, ਕਹਿੰਦੇ ਕਿਸਾਨਾਂ ਨੇ ਗੈਸ ਨਹੀਂ ਆਣ ਦਿੱਤੀ। ਇਹ ਮੁਕੱਦਮ ਦਾ ਮੁਕੱਦਮਾ ਨਹੀਂ ਦਰਜਾਉਣਾ ਚਾਹੀਦਾ ਹਰਿਆਣਾ ਸਰਕਾਰ 'ਤੇ? ਅਤੇ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਸਰਕਾਰ ਦੀ ਮਹਾਨਕਾਮੀ, ਮਹਾਨਕਾਮੀ ਹੈ। ਮੈਂ ਉਹੀ ਕਹਿ ਰਿਹਾ ਵੀ ਇਹ ਤਾਂ ਮਤਲਬ ਗੈਸ ਉਹ ਕਿਤੋਂ ਲਿਆ ਨਾ ਜਿਹਨਾਂ ਲੰਗਰ ਲਾਏ ਨੇ, ਜਿਹੜੇ ਫਰੀ ਦੇ ਰਹੇ ਨੇ, ਜਿਹੜੇ ਫਰੀ ਦੇ ਰਹੇ ਨੇ ਉਹ ਰੱਬ ਦਾ ਰੂਪ ਨੇ, ਉਹ ਕਿਤੋਂ ਲਿਆਏ ਨੇ ਗੈਸ? ਤਾਂ ਹੀ ਤਾਂ ਫਰੀ ਦੇ ਰਹੇ ਨੇ, ਇਹ ਤਾਂ ਮਤਲਬ ਗੈਸ 'ਤੇ ਹੈ, ਗੈਸ 'ਤੇ ਹੈ ਪਰ ਬਲੈਕ ਕਰ ਰਹੇ ਨੇ। ਅਤੇ ਮੈਂ ਇਹ ਕਹਿਣਾ ਚਾਹਾਂਗਾ ਜਨਤਾ ਨੂੰ, ਲੋਕਾਂ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹਦੇ ਮਰੀਜ਼ ਦਾ ਇਲਾਜ ਨਾ ਹੋਵੇ, ਜਿਹਨੂੰ ਬੈੱਡ ਨਾ ਮਿਲੇ, ਜਿਹੜੇ ਮਰੀਜ਼ ਨੂੰ ਗੈਸ ਨਾ ਮਿਲੇ, ਜਿਹੜੇ ਮਰੀਜ਼ ਨੂੰ ਐਂਬੂਲੈਂਸ ਨਾ ਮਿਲੇ, ਉਹਨੇ ਤਾਂ ਮਰਨਾ ਹੀ ਹੈ ਨਾ ਵਿਚਾਰੇ ਨੇ। ਜਿਹਨਾਂ ਮਰਨਾ ਹੀ ਹੈ ਉਹਨੂੰ ਇਹ ਬੀਜੇਪੀ ਦੇ ਨੇਤਾਵਾਂ ਦੇ ਘਰ ਲਿਜਾਣ ਵਾਲੀ ਹੈ। ਉਹੀ ਉਹੀ ਚੀਜ਼ ਹੈ ਕਿ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਹੀ ਨਹੀਂ, ਬਸ ਉਹੀ ਹਸਪਤਾਲ ਨੇ ਜਿਹੜੇ ਹੈ ਸੀ, ਹੋਰ ਨਵਾਂ ਇੰਤਜ਼ਾਮ ਕੀਤਾ ਹੀ ਨਹੀਂ, ਅਜੇ ਵੀ ਨਹੀਂ ਕਰ ਰਹੇ, ਅਜੇ ਵੀ ਨਹੀਂ ਕਰ ਰਹੇ। ਮੈਂ ਕਹਿ ਰਿਹਾ ਜਿਹੜੇ ਕਾਲਜ ਖਾਲੀ ਪਏ ਨੇ, ਜਿਹੜੇ ਸਕੂਲ ਖਾਲੀ ਪਏ ਨੇ, ਉਹ ਸਾਰੇ ਹਸਪਤਾਲ 'ਚ ਬਦਲੇ ਜਾ ਸਕਦੇ ਨੇ, ਉਹਨਾਂ ਨੂੰ ਹਸਪਤਾਲ ਬਣਾਓ। ਅਤੇ ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਕਿ ਇੱਥੇ ਡਾਕਟਰ ਹੀ ਗੈਰ ਹਾਜ਼ਰ ਰਹਿੰਦੇ ਨੇ, ਜਾਣ ਕੇ ਕਰੋਨਾ ਤੋਂ ਡਰਦੇ। ਉਹ ਪੰਜਾਬ ਵਾਲਾ ਦਾ ਮੈਟਰ ਹੈ ਜੀ, ਉਹ ਸਾਡਾ ਮੈਟਰ ਹੈ, ਉਹ ਪੰਜਾਬ ਦੀ ਜਥੇਬੰਦੀ ਹੈ, ਉਹਨਾਂ ਦਾ ਮੈਟਰ। ਅੰਦੋਲਨ ਦਾ ਹਿੱਸਾ ਹੈ ਪਰ ਪੰਜਾਬ ਦੀ ਜਥੇਬੰਦੀਆਂ ਦਾ ਮੈਟਰ ਹੈ, ਕਿਉਂਕਿ ਅਸੀਂ ਤੇ ਉਹ ਸਾਰਾ ਇਹ ਸਾਰਾ ਪੰਜਾਬ ਦਾ ਮੈਟਰ ਪੰਜਾਬ ਦੇ ਵਿੱਚ ਜੀ ਇਹ ਤਾਂ ਸਾਰਿਆਂ ਤੇ ਉਹਨਾਂ ਨੇ ਪਰਚੇ, ਸਾਡੇ 'ਤੇ ਵੀ ਕੱਲ੍ਹ ਹੋਇਆ, ਉਹਨਾਂ 'ਤੇ ਵੀ ਹੋਇਆ, ਉਸ ਤੋਂ ਪਹਿਲਾਂ ਅਸੀਂ ਵੀ ਆਡਿਟ 'ਚ ਕੀਤੀ ਸੀ, ਉੱਥੇ ਵੀ ਹੋਇਆ ਸੀ ਸਾਡੇ 'ਤੇ, ਇਹਦੇ ਹੋ ਜਿੱਥੇ ਰੈਲੀਆਂ ਕਰ ਰਹੇ ਨੇ ਉੱਥੇ ਪਰਚੇ ਦਰਜ ਹੋ। ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਅੰਦੋਲਨ ਇਸ ਤਰ੍ਹਾਂ ਜਾਰੀ ਰਹੇਗਾ ਜਾਂ ਅੰਦੋਲਨ ਬਿਲਕੁਲ ਜਾਰੀ ਰਹੇਗਾ, ਅੰਦੋਲਨ ਬੰਦ ਨਹੀਂ ਕੀਤਾ ਜਾਏਗਾ। ਹਾਂ, ਅਹਿਤਿਆਤ ਅਸੀਂ
ਜਿਹੜਾ ਹੈ ਜਿਹੜੇ ਸਰਕਾਰ ਨੇ ਕਹਿ ਦਿੱਤੀ ਵੀ ਟਿੱਕੇ ਲਵਾਓ, ਅਸੀਂ ਕਹਿ ਰਹੇ ਹਾਂ ਵੀ ਉੱਥੇ ਤੁਸੀਂ ਕੈਂਪ ਲਾ ਦਿਓ, ਜਿਹੜਾ ਟਿੱਕਾ ਲਵਾਉਣਾ ਚਾਹੇਗਾ ਲਗਵਾਏਗਾ। ਜੇ ਉਹ ਜਿਹੜੀ ਚੈਕਿੰਗ ਕਰ ਰਹੇ ਹਾਂ, ਟੈਸਟ ਕਰ ਰਹੇ ਹਾਂ, ਟੈਸਟ ਅਸੀਂ ਨਹੀਂ ਕਰਨ ਦਿਆਂਗੇ, ਕਿਉਂਕਿ ਤਾਂ ਨਕਲੀ ਕਹਿ ਕੇ ਕਰੋਨਾ ਦੱਸ ਕੇ ਅਤੇ ਕਹਿਣਗੇ ਉੱਠੋ ਇੱਥੋਂ। ਟਿੱਕੇ ਅਸੀਂ ਜ਼ਰੂਰ ਉਹ ਕਿਹਾ ਵੀ ਟਿੱਕੇ ਜੋ ਮੈਨੂੰ ਬੋਲ ਦਿੱਤੇ ਸੀ ਲਗਵਾ ਲਿਆ। ਇਹ ਪਤਾ ਨਹੀਂ ਮੇਰੇ ਕੋਲ ਤਾਂ ਗੱਲ ਅਜੇ ਤੱਕ ਨਹੀਂ ਆਈ, ਕਿਹਨੇ ਕਿਹਾ, ਕਿੱਥੋਂ ਗੱਲ ਸ਼ੁਰੂ ਹੋਈ ਹੈ, ਮੇਰੇ ਕੋਲ ਅਜੇ ਤੱਕ ਗੱਲ ਨਹੀਂ ਆਈ, ਪਰ ਜੇ ਲੜਦੇ ਨੇ ਬੁਰਾਈ ਕੋਈ ਨਹੀਂ। ਮੀਆਂ ਰਫੀਕ ਮੁਹੰਮਦ, ਸਾਰੀਆਂ ਥਾਵਾਂ ਤੋਂ ਮਾਯੂਸ ਅਤੇ ਨਿਰਾਸ਼ ਹੋਣ ਵਾਲੇ ਇੱਕ ਵਾਰ ਫੋਨ ਜ਼ਰੂਰ ਕਰੋ, ਜਿਵੇਂ ਚਾਹੋਗੇ ਉਵੇਂ ਹੋਏਗਾ। ਇਟਸ ਮਾਈ ਪ੍ਰੋਮਿਸ ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ, ਇਲਮਾਂ ਦੇ ਮਾਹਿਰ ਏ ਟੂ ਜ਼ੈਡ ਸਮੱਸਿਆਵਾਂ ਫੋਨ ਤੇ ਘਰ ਬੈਠੇ ਕਰਵਾਓ ਹੱਲ। ਵਸ਼ੀਕਰਨ ਅਤੇ ਮੁੱਠ ਕਰਨੀ, ਲਵ ਮੈਰਿਜ, ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ, ਪੱਕਾ ਕੰਮ, ਪੱਕਾ ਹੱਲ, 101% ਗਰੰਟੀ, ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ, ਨੌਕਰੀ, ਪ੍ਰਮੋਸ਼ਨ, ਕਾਰੋਬਾਰ 'ਚ ਪਰੇਸ਼ਾਨੀ, ਘਰ 'ਚ ਝਗੜਾ, ਕੋਰਟ ਕੇਸ, ਤਲਾਕ, ਪ੍ਰਾਪਰਟੀ ਝਗੜਾ, ਪਤੀ ਪਤਨੀ ਛਣਬਣ, ਜਾਦੂ ਟੋਣਾ, ਮਣਮੋਣੀ, ਵਸ਼ੀਕਰਨ ਕਰਵਾਓ ਜਾਂ ਤੁੜਵਾਓ, ਰੁੱਸੇ ਨੂੰ ਮਨਾਉਣਾ, ਮੋਬਾਈਲ 84374 94 44 84374 94 48। ਪੰਡਿਤ ਰਾਧੇ ਸ਼ਰਮਾ, ਚਮਤਕਾਰ ਹੁੰਦੇ ਵੇਖੋ ਆਪਣੀਆਂ ਅੱਖਾਂ ਦੇ ਸਾਹਮਣੇ, 24 ਘੰਟੇ ਵਿੱਚ ਪਾਓ ਹਰ ਪਰੇਸ਼ਾਨੀ ਦਾ ਹੱਲ, ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਬਾਦਸ਼ਾਹ, ਮੇਰੇ ਕੀਤੇ ਨੂੰ ਮੇਰੇ ਤੋਂ ਇਲਾਵਾ ਕੋਈ ਕੱਟ ਨਹੀਂ ਸਕਦਾ, ਮੋੜੀ, ਵਸ਼ੀਕਰਨ ਕਰਵਾਓ, ਮਨਚਾਹ ਪਿਆਰ ਪਾਓ, ਲਵ ਮੈਰਿਜ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਨੌਕਰੀ, ਕਾਰੋਬਾਰ 'ਚ ਰੁਕਾਵਟ, ਵਿਦੇਸ਼ ਯਾਤਰਾ, ਲੋਟਰੀ ਤੋਂ ਤੁਹਾਨੂੰ ਮਿਲੇਗਾ ਜਾਂ ਨਹੀਂ, ਸੱਚਾਈ ਜਾਣੋ, ਲੋਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋਮੈਕਸ, ਤੁਹਾਡੀ ਹਰ ਗੱਲ 100% ਗੁਪਤ ਰੱਖੀ ਜਾਵੇਗੀ, ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ, ਮੋਬਾਈਲ 98 788 0 48 80 85 588 36 17।